ਉਹ ਮੇਤੋਂ ਨਹੀਂ ਦੌੜਦਾ ਨਹੀਂ ਔਰ ਨਾਲੇ ਬ੍ਰਾਊਨ ਰਾਈਸ ਗਾਇਸ ਹੈਲਦੀ ਖਾਓ ਹੈਲਦੀ ਸੋ ਗਾਇਸ ਜਿੰਨ ਰੈਸਪੀ ਦੇਣੀ ਹੈ ਇਹ ਵਾਲੇ ਚੈਨਲ ਤੇ ਚੱਲ ਜਾਓ ਸੋ ਤੁਹਾਡੀ ਫਰਸਟ ਮੀਲ ਕੀ ਹੈ ਬੇਟਾ ਵੈਜੀਟੇਬਲ ਪਨੀਰ ਸੈਂਡਵਿਚ ਸੋ ਗਾਇਸ ਮੱਟੋ ਹੋ ਗਈ ਹਮਾਰੀ ਨਾਈ ਨਾਈ ਕਰਕੇ ਰੈਡੀ ਇਹ ਬੰਦਾ ਪੁੱਠਾ ਐਦਾ ਪਿਆ ਰਹਿੰਦਾ ਹੈ ਜਿੱਦਾਂ ਗਾਇਸ ਮੱਝ ਹੁੰਦੀ ਹੈ ਸੋ ਗਾਇਸ ਚਾਹ ਬਣ ਲੱਗੀ ਕੀ ਕਰਨ ਲੱਗਾ ਇਹਨੂੰ ਮੈਂ ਇੱਕ ਵਾਰੀ ਨਾ ਇੱਚ ਪਾ ਕੇ ਮਿਕਸ ਕਰ ਲੱਗਾ ਪੈਰੀ ਪੈਰੀ ਮਸਾਲਾ ਪਾ ਦਿੱਤਾ ਅੰਚੂ ਬਦਰ ਕਹਿੰਦੀ ਆ ਕੰਮ ਕਰ ਲੈ ਕੋਰਸ ਕੀਤੇ ਦਾ ਤਾਂ ਕੋਰਸ ਦੀ ਵੈਲਿਊ ਪਾ ਬਾਏ ਬੱਚਾ ਚਲੋ ਅਬ ਮੈਂ 2 ਦਿਨ ਬਾਅਦ ਆਉਂਗੀ ਕਿਉਂ ਜਦ ਮੈਂ ਪੁਲਿਸ ਕੇਸ ਕਰਾਣਾ ਤੁਹਾਡੇ ਦੇ ਜੇ ਮੈਨੂੰ ਕੱਲ ਕੱਛਾ ਨਹੀਂ ਮਿਲਿਆ ਨਾ ਮੈਂ ਨੰਗਾ ਘੁੰਮਣਾ ਪੂਰੇ ਸ਼ਹਿਰ 'ਚ ਤੇ ਮੱਥੇ ਲਿਖਾ ਕੇ ਸੋਨੀਆ ਦਾ ਮੁੰਡਾ ਸੋ ਹੇ ਗਾਇਸ ਗੁੱਡ ਮਾਰਨਿੰਗ ਕਿਦਾਂ ਦੀ ਸਾਰੇ ਆਈ ਹੋਪ ਤੇ ਸਾਰੇ ਬਹੁਤ ਵਧੀਆ ਹੋਵੋਗੇ ਸੋ ਸੋਨੇ ਠਾਕੁਰ ਦੇ ਵਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੇ ਸਵੇਰ ਦੀ ਸ਼ੁਰੂਆਤ ਪਤਾ ਕਿੱਥੋਂ ਹੁੰਦੀ ਪਈ ਹੈ ਗੁੜੀਆਂ ਨੇ ਤੇ ਹਾਈ ਕਰ ਹੀ ਦਿੱਤਾ ਸਵੇਰ ਦੀ ਸ਼ੁਰੂਆਤ ਹੁੰਦੀ ਪਈ ਹੈ ਮਨਚੂਰੀਅਨ ਦੇ ਫਰਾਈਡ ਰਾਈਸ ਦੇ ਨਾਲ ਸੋ ਗਾਇਸ ਜਿੰਨ ਰੈਸਪੀ ਦੇਣੀ ਹੈ ਇਹ ਵਾਲੇ ਚੈਨਲ ਤੇ ਚੱਲ ਜਾਓ ਲੋਡ ਅੰਚੂ ਵਲੌਗ ਸਾਰੀ ਰੈਸਪੀ ਤੁਹਾਨੂੰ ਇਸ ਚੈਨਲ ਤੇ ਮਿਲ ਜੂਗੀ ਇਸ ਨੂੰ ਪਕੜ ਕੇ ਹੀ ਫੋਨ ਖਾ ਪੀ ਲਈਏ ਤੁਸੀਂ ਕੀ ਤੁਹਾਡੀ ਫਰਸਟ ਮੀਲ ਕੀ ਹੈ ਬੇਟਾ ਵੈਜੀਟੇਬਲ ਪਨੀਰ ਸੈਂਡਵਿਚ ਤੂੰ ਅੱਜ ਨਾਲ ਕੁਝ ਨਹੀਂ ਲਿਆ ਦਹੀਂ ਵਗੈਰਾ ਨਹੀਂ ਮਮਾ ਅੱਜ ਕੁਝ ਨਹੀਂ ਬਿਕੋਜ਼ ਮੇ ਵੀ ਮੈਨੂੰ ਕੋਲਡ ਜ਼ਿਆਦਾ ਹੋ ਜਾਏਗਾ ਮੈਨੂੰ ਕੋਲਡ ਅਚਾਨਕ ਹੋ ਗਿਆ ਰਾਤ ਨੂੰ ਬਹੁਤ ਜ਼ਿਆਦਾ ਛੀਕ ਮਾਰੀ ਮੇਰੇ ਕੋਲ ਲੱਗਾ ਠੰਡੀ ਲੱਗ ਗਈ ਭਈਆ ਭਈਆ ਨਾ ਦਮ ਹੋੜ ਆ ਰਿਹਾ ਜਦੋਂ ਭਈਆ ਨੇ ਇੱਕਦਮ ਜੰਨਤ ਚ ਆਏ ਵੇ ਇਸ ਟਾਈਮ ਉਧਰ ਦੇਖਿਓ ਖੁਸ਼ ਹੋਣ ਦੇ ਪੂਰਾ ਅੰਕੋ ਟੇਸਟੀ ਹੈ ਸੋ ਗਾਇਸ ਦੀ ਲੋੜ ਅੰਚ ਦੇ ਵਲੌਗ ਦੇਖ ਸਕਦੇ ਹੋ ਸਾਰੀ ਰੈਸਿਪੀ ਤੋਂ ਹੁਣ ਬੱਚੇ ਖਾਣਾ ਖਾਂਦੇ ਪਏ ਆ ਯਾਦ ਵੀ ਆਪਣੀ ਡਾਈਟ ਦੇ ਹਿਸਾਬ ਨਾਲ ਲਿਆ ਹੋਇਆ ਯਾਦ ਵੀ ਨੇ ਸੈਂਡਵਿਚ ਵੈਜ ਸੈਂਡਵਿਚ ਵਿਦ ਵਿਦ ਪਨੀਰ ਯਾਰ ਇੱਕ ਚਮਚ ਤੇ ਖਾਈ ਤੋ ਦੇ ਇੱਕ ਚੀਜ਼ ਮੈਂ ਬੋਲਣਾ ਚਾਹ ਜੀ ਬੋਲੀ ਗਾਇਸ ਮੈਂ ਸਾਰਾ ਕੁਝ ਖਾ ਚੁੱਕੀ ਹਾਂ ਲੇਕਿਨ ਜੋ ਵੀ ਡਾਈਟ ਦਾ ਸਮਾਨ ਆਤਾ ਹੈ ਯਾ ਤੋ ਇੱਕ ਵਾਰ ਜ਼ਰੂਰ ਟੇਸਟ ਕਰਵਾਤੇ ਹੋ ਜੀ ਟੇਸਟ ਤੋ ਕਰੋ ਇੱਕ ਵਾਰ ਮਤਲਬ ਉਹ ਅੰਦਰ ਨਿਕਾਲੋ ਨਿਕਾਲੋ ਨਾ ਖਵਾਇਆ ਕਰਨ ਇੱਕ ਬਾਈਟ ਨਾ ਕਿਹੜੀ ਮੋਟ ਗਣਨ ਫੜ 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 ਇੱਕ ਬਾਈਟ ਬੁੱਬ ਫੜ ਲਓ ਯਾਰ ਆਂਦਾ ਵੀ ਕਦਰ ਹੀ ਨਹੀਂ ਕਰੀਗੀ ਚਲ ਟੇਸਟ ਕਿੱਦਾਂ ਬਣਾਇਆ ਟੇਸਟੀ ਹੁਣ ਇੱਕ ਸੈਂਡਵਿਚ ਦਾ ਪੀਸ ਕੱਟ ਕਰ ਮੇਰਾ ਤਾਂ ਦੋਨੋਂ ਦਾ ਇਹਦਾ ਘਾਟਾ ਲੱਗ ਗਿਆ ਠੀਕ ਹੈ ਹੁਣ ਮੇਰਾ ਮੈਂ ਇੱਕ ਹੀ ਖਾਤੂ ਮੈਨੂੰ 2 ਦਿਆ ਮੈਂ ਇਸੇ ਖਾਇਆ ਵੀ ਨਹੀਂ ਜਾਇਆ ਇਹ ਫਿਰ ਨਾ ਉਹਨੂੰ ਕੀ ਰੈਪ ਕਰਕੇ ਰੱਖ ਦੇ ਗਾਇਸ ਮੈਂ ਨਾਸ਼ਤਾ ਥੋੜਾ ਲੇਟ ਕਰਨਾ ਕਿਉਂਕਿ ਮੈਂ ਪੀਤਾ ਆ ਪਾਣੀ ਪਾਣੀ ਮੈਂ ਜ਼ਿਆਦਾ ਪੀਤਾ ਸੂਰ ਪੇਟ ਭਰਿਆ ਭਰਿਆ ਲੱਗਦਾ ਪਿਆ ਮੈਂ ਰੁਕ ਕੇ ਖਾਉਂਗੀ ਸੋ ਫਰਸਟ ਮੀਲ ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕਰ ਦਿੱਤੀ ਹੈ ਬੱਚਿਆਂ ਦੀ ਮੀਲ ਹੈ ਮਨਚੂਰੀਅਨ ਐਂਡ ਫਰਾਈਡ ਰਾਈਸ ਯਾਦਵੀ ਦੀ ਔਰ ਮੇਰੀ ਹੋਏਗੀ ਔਰ ਵੈਜ ਸੈਂਡਵਿਚ ਵਿਦ ਥੋੜਾ ਜਿਹਾ ਪਨੀਰ ਵੀ ਵਿੱਚ ਮਿਕਸ ਕੀਤਾ ਹੋਇਆ ਤੇ ਮੈਂ ਨਾਲ ਦਹੀਂ ਵੀ ਲਵਾਂਗੀ ਲੇਕਿਨ ਫਿਲਹਾਲ ਤੇ ਮੈਂ ਕੋਈ 3 ਕੁ ਵਜੇ ਨਾ ਮਤਲਬ ਆਪਣਾ ਬ੍ਰੇਕਫਾਸਟ ਕਰੂੰਗੀ ਫਿਲਹਾਲ ਮੇਰਾ ਦਿਲ ਹੀ ਨਹੀਂ ਕਰਦਾ ਪਿਆ ਤੂੰ ਮੇਰਾ ਇਹ ਸੁੱਤਾ ਹੋਇਆ ਮਿਲਦੀ ਮੈਂ ਤੁਹਾਨੂੰ ਥੋੜੀ ਦੇਰ ਜਦੋਂ ਬੱਚੇ ਖਾਣਾ ਵਾਲਾ ਇਹ ਕੀ ਬਾਤ ਹੈ ਕੀ ਬਾਤ ਹੈ ਕੀ ਬਾਤ ਹੈ ਅੰਕੂ ਨੀਂਦ ਵਿੱਚ ਰੋਟੀ ਖਾ ਗਿਆ ਅੰਚੂ ਕੋਕ ਬੰਦ ਕਰ ਦੋ ਮੈਂ ਕਹਿ ਨਹੀਂ ਮੈਂ ਸੋਚਦਾ ਮੈਂ ਵੀ ਬੰਦ ਕਰ ਦੂੰਗੀ ਅਗਲੇ ਸਾਲ ਤੋਂ ਬੰਦ ਕਰ ਦੂੰਗਾ ਭਈਆ ਸੈਂਡਵਿਚ ਖਾ ਕੇ ਦੇਵੋ ਸੋ ਗਾਇਸ ਤੁਹਾਨੂੰ ਮੈਂ ਮਿਲਦੀ ਆ ਥੋੜੀ ਦੇਰ ਜਦੋਂ ਬੱਚੇ ਖਾਣਾ ਵਾਣਾ ਖਾ ਲੈਂਦੇ ਸੋ ਗਾਇਸ ਮੱਟ ਹੋ ਗਈ ਹਮਾਰੀ ਨਾਈ ਨਾਈ ਕਰਕੇ ਰੈਡੀ ਅਭੀ ਹਮ ਇਸ ਕੋ ਸੁੰਦਰ ਸੁੰਦਰ ਕਪੜੇ ਬਣਾਏਂਗੇ ਅਭੀ ਮੱਟ ਹੋ ਗਈ ਸੁੰਦਰ ਬਣਾਏਂਗੇ ਲੱਡੂ ਨੂੰ ਕਿਸੇ ਤਰੀਕੇ ਨਾਲ ਫੜੂ ਮਨੂੰ ਠੀਕ ਹੈ ਮਮਾ ਸੋ ਗਾਇਸ ਮੱਟੋ ਤੁਸੀਂ ਦੇਖ ਸਕਦੇ ਹੋ ਕਿ ਰੈਡੀ ਹੋ ਕੇ ਕਿੱਦਾਂ ਦੀ ਲੱਗ ਰਹੀ ਆ ਅੱਜ ਇਹਨੇ ਪਾਇਆ ਪੰਜਾਬੀ ਸੂਟ ਇਹ ਪੂਰੀ ਪਾਪਾ ਦੀ ਜਿਹਦੀ ਜਿੰਨਾ ਪਾਪਾ ਕਿਊਟ ਆ ਉਹਦੇ ਨਾਲ ਵੱਧ ਕੇ ਕਿਊਟ ਨਹੀਂ ਹੈਗੀ ਪਾਪਾ ਸਭ ਤੋਂ ਜ਼ਿਆਦਾ ਕਿਊਟ ਹੈ ਘਰ 'ਚ ਸੋ ਤੁਸੀਂ ਦੇਖ ਸਕਦੇ ਹੋ ਕਿੰਨੀ ਨੋਨੀ ਲੱਗ ਰਹੀ ਹੈ ਆਹ ਬੜਾ ਬਾਬੜੂ ਆਏ ਬੱਤੋ ਸੋ ਇੱਥੇ ਭਾਬੀ ਫੋਨ ਤੇ ਲੱਗੀ ਤੇ ਬੂਬੂ ਨੇ ਗੁੜੀਆਂ ਨੂੰ ਸੰਭਾਲਿਆ ਤਾਂ ਹੁਣ ਆਪਾਂ ਅੰਦਰ ਚਲੀ ਅੰਦਰ ਜਾ ਦੇਖਦੇ ਆ ਸਾਡਾ ਮੇਨ ਜਿਹੜਾ ਡਰਾਮੇ ਬਾਜ ਹੈਗਾ ਉਹ ਕੀ ਕਰਦਾ ਪਿਆ ਲੱਡੂ ਕੱਪੜੇ ਪਾ ਲੈ ਚੱਲ ਕੱਪੜੇ ਪਾ ਲੈ ਡਰਾਮੇ ਨਾ ਲੱਡੂ ਪੂਰਾ ਤੰਗ ਕਰਨਾ ਹਲੇ ਚੰਗੀ ਦਾ ਤੰਗ ਕਰਨਾ ਇਹਨੇ ਕੱਪੜੇ ਵਾਫੜਿਆ ਗਿਆ ਹੁੰਦਾ ਮੰਮੀ ਦਬਕਾ ਜੇ ਫਿਰ ਇੱਕ ਫਾਈਨਲੀ ਹੁਣ ਲੱਡੂ ਫੜਿਆ ਗਿਆ ਹੁਣ ਲੱਡੂ ਦੇ ਕੱਪੜੇ ਚੇਂਜ ਕਰਾ ਲਈਏ ਸੋ ਲੱਡੂ ਦੇ ਕੱਪੜੇ ਚੇਂਜ ਹੋ ਜੇ ਉੱਥੇ ਉਹਦਾ ਦੱਸ ਦੇ ਕਿ ਅੱਧਾ ਨਾਸ਼ਤਾ ਕੀ ਹੈ ਲੈ ਭਈਆ ਉਹ ਮੇਤੋਂ ਨਹੀਂ ਦੌੜ ਲੱਗਾ ਇਹਦੀ ਸੁਣ ਲੈ ਗੱਲ ਮਾਰ ਪੈਣੀ ਹੈ ਚੁੱਪ ਜਾ ਕੱਪੜੇ ਪਾ ਲੈ ਬਿਨਾ ਗੱਲ ਤੋਂ ਰੋਣ ਬਿਨਾ ਗੱਲ ਤੋਂ ਰੋਣ ਨਹੀਂ ਰੋਂਦਾ ਨਹੀਂ ਰੋਂਦਾ ਲੱਡੂ ਪਾਵਰਫੁਲ ਹੈ ਮਮਾ ਅੱਛਾ ਹੁਣ ਮਮਾ ਗਾਇਸ ਹੁਣ ਮਮਾ ਯਾਦ ਆ ਗਈ ਸੋ ਗਾਇਸ ਮੇਰੀ ਫਰਸਟ ਮੀਲ ਹੈ ਨਹੀਂ ਔਰ ਨਾਲ ਹੈ ਬ੍ਰਾਊਨ ਰਾਈਸ ਵੈਜੀਟੇਬਲਸ ਪਾ ਕੇ ਬ੍ਰਾਊਨ ਰਾਈਸ ਸੋ ਇਹ ਮੇਰੀ ਹੈ ਫਰਸਟ ਮੀਲ ਦਹੀਂ ਦੇ ਨਾਲ ਗਾਇਸ ਹੈਲਦੀ ਖਾਓ ਹੈਲਦੀ ਸੋ ਗਾਇਸ ਹੁਣੇ ਮੈਂ ਦਸਰੇ ਆਇਆ ਮੈਂ ਗਿਆ ਸੀ ਮਾਰਕੀਟ ਬੜਾ ਕੰਮ ਹੀ ਯਾਰ ਬਹੁਤ ਜ਼ਿਆਦਾ ਕੰਮ ਹੀ ਪਹਿਲਾਂ ਤੇ ਆਪਣੇ ਐਡੀ ਦੀ ਦਵਾਈ ਲੈ ਕੇ ਆਣੀ ਸੀ ਫਿਰ ਮੈਂ ਆਪਣਾ ਪਰਸਨਲ ਵਲੌਗ ਬਣਾਉਣਾ ਸੀ ਜਿੱਦਾਂ ਤੁਹਾਨੂੰ ਪਤਾ ਲੋੜ ਅੰਚ ਵਲੌਗ ਤੇ ਰੈਸਪੀਸ ਆਉਂਦੀਆਂ ਉਹ ਬਣਾਉਣਾ ਸੀ ਤੇ ਉਸ ਤੋਂ ਬਾਅਦ ਮੈਂ ਕੀ ਕਰਨਾ ਸੀ ਇਗਨੋਰ ਕਰੀਓ ਗਾਇਸ ਇਗਨੋਰ ਕਰੀਓ ਘਰ ਆਉਂਦੀ ਰਹਿੰਦੀ ਹੈ ਸੋ ਗਾਇਸ ਮੈਂ ਤੁਹਾਨੂੰ ਨਾ ਬਹੁਤ ਸੀਰੀਅਸ ਗੱਲ ਕਰਨੀ ਹੈ ਮੈਂ ਤੁਹਾਨੂੰ ਦੁਨੀਆ ਦਾ ਨਾ ਪੂਰੇ ਵਿਸ਼ਵ ਦਾ ਸਭ ਤੋਂ ਵਿਹਲਾ ਇਨਸਾਨ ਦਿਖਾਉਣ ਲੱਗਾ ਇਹ
ਬੰਦਾ ਪੁੱਠਾ ਐਦਾਂ ਪਿਆ ਰਹਿੰਦਾ ਜਿੱਦਾਂ ਗਾਇਸ ਮੱਝ ਹੁੰਦੀ ਹੈ, ਮੱਝ ਨੂੰ ਬਸ ਚਰਨਾ ਆਉਂਦਾ ਤੇ ਹਗਣਾ ਆਉਂਦਾ ਗਾਇਸ, ਤੇ ਉਹ ਕਦੇ ਨਾ ਕਿਤੇ ਮੱਝ ਕੰਮ ਵੀ ਆ ਜਾਂਦੀ ਕਿਉਂਕਿ ਮੱਝ ਦੁੱਧ ਦਿੰਦੀ ਆ ਗਾਇਸ। ਇਹ ਬੰਦਾ ਤੇ ਦੁੱਧ ਵੀ ਨੀ ਦਿੰਦਾ, ਇਹਦਾ ਕੀ ਕਰਨਾ ਹੈ? ਨਾ ਤੁਸੀਂ ਦੁੱਧ ਦੇ ਸਕਦੇ ਹੋ, ਨਾ ਤੁਸੀਂ ਸਾਨੂੰ ਕੋਈ ਫਾਇਦਾ ਦੇ ਸਕਦੇ ਹੋ। ਬੋਲੋ, ਮੈਂ ਇਹੀ ਕਹਿਣਾ ਚਾਹਾਂਗਾ। ਕੀ ਕਹਿਣਾ ਚਾਹੋਗੇ? ਉਦਾਂ ਜੇ ਤੁਸੀਂ ਵਲੋਗ ਬਣਾਉਣਾ ਹੁੰਦਾ ਉਹ ਚ ਤੁਹਾਨੂੰ ਚਾਹੀਦਾ ਲੋੜ ਅੰਸ਼ੂ, ਸੋਨੀਆ ਠਾਕੁਰ ਵਲੋਗਸ, ਧੈਰਵੀ ਮਤਲਬ ਦਰਾਣੀ ਦਰਵਾਣੀ ਜਠਾਵਣੀ, ਉਹ ਵੀ ਚਾਹੀਦੇ ਇਹਨਾਂ ਨੂੰ। ਨਾ ਬਾਕੀਆਂ ਦੇ ਵਲੋਗ ਲਈ ਇਹਨਾਂ ਨੂੰ ਕੋਈ ਕੰਟਰੀਬਿਊਸ਼ਨ ਨਹੀਂ ਕਰਨੀ। ਏਦਾਂ ਮਤਲਬ ਕੀ ਹੈ ਭਾਈ, ਕੀ ਹੈ ਤੂੰ ਲੰਮੇ ਪੀਦੇ ਉੱਠ ਕੇ ਵਲੋਗ ਬਣਾਓ? ਕਿਉਂ ਲੰਮੇ ਪੀਦੇ ਹੋ? ਥੱਕੇ ਹੋ? ਦਿਹਾੜੀ ਲਾ ਕੇ ਆਏ ਹੋ? ਵਲੋਗ ਬਣਾਇਆ? ਕੀ ਕੀਤਾ? ਕੀ ਕੀਤਾ? ਕੀ ਦੱਸਣਾ? ਦੱਸੋ। ਸ਼ਰਮ ਕਰੋ, ਥੋੜੀ ਸ਼ਰਮ, ਇੱਕ ਬੱਚੇ ਦੇ ਪਿਓ ਬਣ ਚੁੱਕੇ ਹੋ। ਇਹ ਤਾਂ ਡਿੱਗੇ ਡਿੱਗੇ ਚੰਗੇ ਲੱਗਦੇ ਪਏ ਹੋ ਯਾਰ, ਕੀ ਹੈ? ਚਾਂਪ ਬੱਲੇ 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 ਚਾਂਪ ਬਣਨ ਲੱਗੀ ਆ। ਸੋ ਅਗਰ ਇਹਦੀ ਰੈਸਪੀ ਦੇਖਣੀ ਆ ਤਾਂ ਲੋੜ ਅੰਸ਼ੂ ਦੇ ਚੈਨਲ ਜਾ ਕੇ ਰੈਸਪੀ ਦੇਖ ਸਕਦੇ ਹੋ। ਤੇ ਬਾਕੀ ਤੁਸੀਂ ਅਗਰ ਦੇਖਣਾ ਚਾਹੋਗੇ ਤਾਂ ਆਂਟੀ ਇੱਥੇ ਕੁੜੀਆਂ ਨੂੰ ਘੁਮਾ ਰਹੇ ਆ। ਹਾਏ ਮੱਤ ਅੱਛਾ, ਕੁੜੀਆਂ ਦੀ ਕਿੰਨੀਆਂ ਡਰੈਸਿਸ ਹੁੰਦੀਆਂ, ਮੁੰਡਿਆਂ ਦੀ ਲੈਣ ਜਾ ਉਹੀ ਮਿਲਦੀ, ਜੀਨ ਨਿੱਕਰ ਸ਼ਾਰਟਸ ਬਸ। ਯਾਦਵੀ ਔਰ ਸੋਨਾ ਗਏ ਹੋਏ ਦੂਸਰੇ ਘਰ, ਉਹਨਾਂ ਨੇ ਇੱਕ ਲਾਈਵ ਆਣਾ ਸੀਗਾ, ਇੱਕ ਉਹਨਾਂ ਨੇ ਇੱਕ ਦੋ ਵੀਡੀਓਜ਼ ਬਣਾਉਣੀਆਂ ਸੀਗੀਆਂ ਕੰਮ ਦੀਆਂ, ਕਿਸਨੇ ਕੋਈ ਸੂਟ ਬਾਏ ਕਰਨਾ ਸੀਗਾ, ਉਧਰ ਆਣਾ ਸੀਗਾ, ਸੋ ਬੱਚੇ ਉਧਰ ਗਏ ਹੋਏ। ਸੋ ਹੁਣ ਮੰਮੀ ਖਾਣਾ ਖਾਂਦੇ ਪਏ, ਮੈਂ ਚਾਹ ਪੀਣੀ, ਘੁੱਟ ਬੜਾ ਦਿਲ ਕਰਦਾ ਪਿਆ, ਵਿਦਆਊਟ ਸ਼ੂਗਰ ਮੈਂ ਲਿਆਂਦੀ ਹੋਈ ਹੈ, ਉਹ ਥੋੜੀ ਜਿਹੀ ਪਾ ਕੇ ਮੈਂ ਚਾਹ ਪੀਣੀ ਹੈ, ਫਿਰ ਮੈਂ ਤੁਹਾਨੂੰ ਮਿਲਦੀ। ਚਲੋ ਚਲੋ, ਦਾਦੀ ਜਾ ਰਹੀ ਹੈ, ਪਾਪਾ ਕੇ ਪਾਸ ਜਾਓ, ਜਲਦੀ ਕਰੋ। ਕਿਆ ਹੁਆ? ਨਹੀਂ ਜਾਣਾ, ਉਧਰੋਂ ਆਉਣਾ ਹੁੰਦਾ ਤਾਂ ਵੀ ਡਰਾਮਾ, ਇਧਰੋਂ ਆਉਣਾ ਤਾਂ ਵੀ ਡਰਾਮਾ ਕਰਨ ਡੇ। ਅੱਛਾ ਅੱਛਾ, ਸੁਣ ਦਾਦੀ ਬੋਲੀ, ਮੈਂ ਰਾਸਤੇ ਮੈਂ ਲੱਡੂ ਕੋ ਪਿਸਤੌਲ ਲੈ ਕੇ ਦੂੰਗੀ, ਥਾਤਾ ਲੈ ਕੇ ਦੂੰਗੀ, ਜਲਦੀ ਜਾਓ, ਜਲਦੀ ਚਲੋ, ਥਾਤਾ ਲੈ ਕੇ ਤੇ ਨਹੀਂ ਆ ਗਿਆ। ਮਾਮੂ ਵਾਸਤੇ ਪਾ ਦਿਓ, ਓਹਦੇ ਵਿਚ ਨਾ ਪੇਪਰ ਵਿਚ ਲਪੇਟ। ਹਾਂ, ਇਹ ਵਾਲੀ ਖਾਂਦਾ ਉਹ ਵੀ। ਮੰਮੀ ਟੇਸਟ ਕਰਕੇ ਦੇਖੋ ਕਿਦਾਂ। ਤੁਸੀਂ ਤੇ ਟੇਸਟ ਕਰ ਲਓ, ਤੋ ਬੇਕਾਰ ਨਹੀਂ ਹੈ, ਮਾਮੂ ਮੈਨੂੰ ਗਾਲਾਂ ਕੱਢਣ। ਨਹੀਂ ਨਹੀਂ, ਪਹਿਲਾਂ ਟੇਸਟ ਕਰ ਲਓ, ਟੇਸਟ ਕਰੋ। ਕੰਮ ਕਰ ਲੈ, ਕੋਰਸ ਕੀਤੇ ਦਾ ਤਾਂ ਕੋਰਸ ਦੀ ਵੈਲਿਊ ਪਾ। ਵੈਲਿਊ ਤੇ ਮੰਮੀ ਠੀਕ ਆ, ਮੈਨੂੰ ਤਿੱਖਾ ਤੇ ਤਾਂ ਮਜ਼ਾ ਆਣਾ, ਤੁਹਾਨੂੰ ਪਤਾ ਲੱਗ ਗਿਆ। ਮੈਂ ਕਰਨਾ ਸ਼ੁਰੂ ਕਰ, ਥੋੜੇ ਟਾਈਮ ਚ ਕਰਾਂਗਾ ਯਾਰ, ਪਤਾ ਕਿਉਂ? ਜਦੋਂ ਮੇਰਾ ਮਨ ਮੰਨ ਗਿਆ। ਚੁੱਕੋ, ਹੁਣ ਇਹਨੂੰ ਕੁਛ ਨਹੀਂ ਕਰਨਾ, ਥੋੜੀ ਮਿਊਜ਼ ਲਾਣੀ, ਥੋੜੀ ਸੈਜ਼ਵਾਨ, ਥੋੜੀ ਟੋਮੈਟੋ ਸੌਸ। ਇੰਜੋਏ ਟੇਸਟੀ ਮੀ। ਥੋੜੀ ਸੀ ਕਰ ਦੂ ਮਾਮੂ ਲੈ ਪੈ, ਤੋ ਫਿਰ ਹਮ ਆਪਸੇ ਮਿਲਤੇ ਹੈ। ਔਰ ਗਾਇਸ, ਟੇਸਟ ਕੀ ਬਾਕੀ ਰਹੇ ਤੋ ਐਂਡ ਟੇਸਟ ਥਾ ਐਂਡ। ਗਾਇਸ, ਨਾਨੀ ਮਾਂ ਜਾ ਰਹੇ ਹੈ, ਬਾਏ ਬਾਏ ਨਾਨੀ ਮਾਂ। ਬਾਏ ਬੇਟਾ, ਚਲੋ ਅਬ ਮੈਂ 2 ਦਿਨ ਬਾਅਦ ਆਉਂਗੀ। ਕਿਉਂ? ਕੱਲ ਮੈਨੇ ਜਾਣਾ ਗਾਉਂ ਸੁਬਹ। ਓਕੇ, ਠੀਕ ਹੈ ਨਾਨੀ ਮਾਂ, ਧਿਆਨ ਸੇ ਜਾਣਾ। ਬਾਏ ਬਾਏ, ਟੈਨਸ਼ਨ। ਓਕੇ ਨਾਨੀ ਮਾਂ, ਬਾਏ ਬਾਏ ਲੱਡੂ। ਚਲੋ ਗਾਇਸ, ਅੰਦਰ ਚਲਤੇ ਹੈ।
और ये देखो एडी को तो हमेशा बाहर जाने की पड़ रही है। ओ माय गॉड एडी की आईज कैसी लग रही है। चलो गाइस अंदर जाके मिलते हैं। सो गाइस हुणे आपां ही नानी उम्मा दे घर लड्डू नूं लैण, ठीक है, क्योंकि लड्डू नूं नानी उम्मा बहुत ज्यादा दुख दर्द दिंदे आ जिहदी कोई सीमा नहीं हैगी। इस करके राती लड्डू नूं रोटी नहीं मिलदी ते आपां लड्डू नूं अपने घर लैके जांदे आ। सही गल। अच्छा सॉरी सॉरी सॉरी। सो गाइस मजाक कर रहे, मजाक नूं सीरियस विच ना लइयो। बाय नानी उम्मा, मिलदे आपां कल। कल किन्ने बजे आवां लैण? 2 दिन बाद। क्यों किथे लियो? की हो गया जान तो पिंड की होया? मेनू तो दुख हो रहा मेरी नानी का। चंगा बाय नानी मां। चंगा जी बाय। चलो सो गाइस हुन आपां जाणे कुछ खाण पीन ते तुहानूं लोकेशन दे के मिलदे आ। बाय बाय। सो गाइस लड्डू ले के हुन आपां आए सी गोलगप्पे। गोलगप्पे खा रहे हैं इत्थे। मम्मी नहीं खा रहे बिकॉज़ मम्मी हैगे डाइटिंग ते। सो गाइस मैं गड्डी खोल दला घर दे गड्डी बिठावा ते बुबू इत्थे वोमिटिंग कर रही बहुत ज्यादा। क्या हुआ? एक मम्मी को गाड़ी में बिठाना। नजर लग गई कच्चे फट गए सारे कच्चे मोरा मम्मी तुम मेरी फिक्र ही नहीं बिलकुल भी यार मेरे कच्चे ने की बिगाड़िया यार। मम्मी की है यार अपराधी बच्चे दा चद मैं पुलिस केस कराना तुहाडे ते चूहे तेरे अंडरवियर खुदरदे मेरे कपड़े न्याणे बाकी कपड़े क्यों नहीं खांदे? मम्मी गल पता की है देखो मेरे चाहते खुशबू चूहे अट्रैक्ट होंगे मेरे वाल छाती फोटो बना के घूमांगा टैटू बनावांगा थले लिखांगा सोनिया माता मुंडा मेंशन करांगा तुहाडी मेनू फिर मैं लोगों डिमांड करने की मेनु कच्छा लैके दो। सो गाइस मैं इत्थे पाल लगा अपना QR कोड मेरे कच्छे लिए मेनू पैसे पाओ भावे 10 रुपए पाओ भावे 100 रुपया पाओ पर मैं कच्छा लेके आवांगा तुहाडे पैसे दे नाल। कच्छे की सेवा करो गाइस मैं तुहाडे पैसे दा कच्छा लैना चाहना मेनू कच्छा चाहिए गाइस। देखो मेरा कच्चे का प्राइस है मैं जोकी पाना मेरे सामने आई थिंक 450 या 500 दस पाओ। सो अपने हिसाब से देख लो मैं 4 कच्छे लेने हैं भावे 2 रुपए पाओ दो बहुत घट है जब 20 रुपए पाओ जब 50 पाओ या 100 पाओ स्कैनर मैं पा लगा मैं कच्छा लेना तो मैं तुम्हें मैनशन करा कि करके मैं कच्छा पा घूमता पे क्योंकि मम्मी ने तो मैं कच्छा लैके नहीं देना क्योंकि मम्मी को शक हो कि मेरे कच्चे फट रहे कि मैं कि शक दूर करा कोई ए बाली चीज भी नहीं जी मैं मम्मी ये मम्मी इदा ना करो मेनू हक चाहिए मेरा मैं QR कोड मान प्लीज यार सेवा करो कच्छे की यार जिन्ना दान पुंड हो सकता करो यार मेनू कच्छा चाहिए प्लीज प्लीज यार गाइस मैं बहुत परेशान हाँ मैं हजे भी छोटा कच्छा पाए यार हसेगा तू भी यार मैं सच्ची मम्मी छोटा कच्छा पाए दिखा नहीं सकता छोटा पाए मैं वो हाथ जोड़ता डर के मम्मी फोन छोड़ दो मैं मैनू यार कच्छा लिया दो एक प्लीज यार एक नहीं 400 चार की गल हुई ना अपनी तू मैं पैसे पाओ तेरे सामने जाके मैं कच्छे लेके आऊंगा अगले ब्लॉग च ठीक है जय हो कच्छा किंग मिलता हूँ थोड़ी देर में। सो गाइस अगर तुम्हें ऐसा ब्लॉग देखना अच्छा लगे प्लीज लाइक में शेयर करो ना भूलो सब्सक्राइब भी जरूर करो बहुत सारा प्यार दियो मिलते हैं नेक्स्ट ब्लॉग बाय बाय टेक केयर।